ਬਰੈਂਪਟਨ ਦੇ ਵਿੱਚ ਸ਼ੁਰੂ ਹੋਏ 3 ਦਿਨਾਂ ਕੈਰਾਬਰਮ ਦੇ ਪਹਿਲੇ ਦਿਨ ਪੰਜਾਬ ਪੈਵੇਲੀਅਨ ਦੇ ਵਿੱਚ ਖੂਬ ਰੌਣਕਾਂ ਲੱਗੀਆਂ। 30 ਲੋਫਰਸ ਲੋਕ ਦੇ ਕਮਿਊਨਿਟੀ ਸੈਂਟਰ ਦੇ ਵਿੱਚ ਲੋਕਾਂ ਦੇ ਭਾਰੀ ਇਕੱਠ ਦੇ ਵਿੱਚ ਇਸ ਸੱਭਿਆਚਾਰ ਇਵੈਂਟ ਦੀ ਸ਼ੁਰੂਆਤ ਹੋਈ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਤੋਂ ਇਲਾਵਾ ਕਈ ਰਾਜਨੀਤਿਕ ਹਸਤੀਆਂ ਨੇ ਵੀ ਸ਼ਿਰਕਤ ਕੀਤੀ। ਗਿੱਧਾ ਅਤੇ ਜਾਗੋ ਪਹਿਲੇ दिन ਦੇ दिल खिंचਵੇਂ प्रोग्राम हो निपड़े। लोकल संगीतक मंडलियां ने भी इस मौके खूब रंग मन्निया। भैनों ते भरावो, अज मैनूं बड़ी खुशी हुंदी है तुहानूं दसदे होए कि पंजाब पैवेलियन जो कि पिछले 5 साल तो चल रहा आ रहा सी, 2 साल विच कोविड करके बंद हो गया सी, फिर शुरू हो गया है। और ये अपना पंजाब पैवेलियन जो है एक बहुत अच्छे वैन्यू के उत्ते लोफर लेक्स के उत्ते इस वेले शुरू हो रहा है। मैं सब नूं बेनती करांगा कि हुम हुमा के आओ। और अज का दिन जो है आज 6 बजे तो लाके रात के 11 बजे तक ये प्रोग्राम चलेगा। और कल नूं ये प्रोग्राम जो है सैटरडे नूं अपनी मुसलमान की ईद भी है, वो भी सारे आ रहे हैं। तो ये अपना सवेरे 12 बजे तो शुरू होएगा, रात के 11 बजे तक चलेगा। और मैं कल वास्ते भी तुहानूं सारिਆਂ ਨੂੰ अपील करांगा कि दर्शन दिओ। और उस तो बाद एतवार नूं भी ये जो प्रोग्राम है ये 12 बजे तो शुरू होएगा शाम के 7 बजे तक। और सब नूं मैं सीधा पता दे रहा हाँ कि इतने रंगारंग प्रोग्राम चल रहा है, इतने गिद्धा चल रहा है, इतने जागो चल रही है, और इतने अपना भंगड़ा चल रहा है, और इतने बाकी दे संगीत और गीत भी सारे आए हुए हैं, और कवि दरबार भी हो रहा है। और मैं सब नूं बेनती करांगा कि आके हुम आ के इस रौनक नूं वधाओ और अपनी पंजाबीयत नूं अगे लियाओ। कैराब्राम के 40 साल पूरे हो गए ने और 40वें ਜਿਹੜੇ ਇਹ ਸਾਲ ਨੇ ਇਹਨਾਂ ਸਾਲਾਂ ਨੂੰ ਮੱਦੇਨਜ਼ਰ ਰੱਖਦੇ ਆ ਸਿਟੀ ਆਫ ਬਰੈਂਪਟਨ ਅਤੇ ਬਰੈਂਪਟਨ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਮੁਲਕਾਂ ਦੇ ਸੱਭਿਆਚਾਰ ਦੇ ਨੂੰ ਪ੍ਰਗਟਾਉਂਦੀਆਂ ਜਿਹੜੀਆਂ ਹਾਂਜੀ ਪ੍ਰੋਗਰਾਮ ਜਿਹੜੇ ਲਿਖੇ ਗਏ ਹਨ। ਔਰ ਪੰਜਾਬ ਨੂੰ ਦਰਸਾਉਂਦਾ, ਪੰਜਾਬੀਅਤ ਨੂੰ ਦਰਸਾਉਂਦਾ ਪੰਜਾਬ ਦਾ ਪੰਜਾਬ ਪਵੇਲੀਅਨ ਜਿਹੜਾ ਹੈ ਉਹ 30 ਲੋਫਰਸ ਲੇਕ ਲੇਨ ਰਿਕ੍ਰੀਏਸ਼ਨ ਸੈਂਟਰ ਵਿਖੇ ਬਰੈਂਪਟਨ ਦੇ ਵਿੱਚ ਜਿਹੜਾ ਕਿ ਕੈਨੇਡੀ ਅਤੇ ਸੈਂਡਲਵੁੱਡ ਅਤੇ ਹੋਰਨਟਾਰੀਓ ਅਤੇ ਸੈਂਡਲਵੁੱਡ ਦੇ ਬਿਲਕੁਲ ਐਨ ਵਿਚਕਾਰ ਪੈਂਦਾ ਹੈ। ਜਿਹੜਾ ਇੱਕ ਬੜਾ ਵੱਡਾ ਉੱਥੇ ਪਲਾਜ਼ਾ ਹੈ, ਉਸ ਪਲਾਜ਼ੇ ਦੇ ਬਿਲਕੁਲ ਸਾਹਮਣੇ ਜਿਹੜਾ ਹੈ ਇਹ ਜਗ੍ਹਾ ਇਹ ਵਾਕਿਆ ਹੈ। ਅਤੇ ਤੁਸੀਂ ਪਰਿਵਾਰਾਂ ਸਮੇਤ ਇਹਨਾਂ 3 ਦਿਨਾਂ ਦੇ ਵਿੱਚ 8, 9 ਅਤੇ 10 ਜੁਲਾਈ ਨੂੰ ਪਹੁੰਚੋ, ਜਿੱਥੇ ਲੋਫਰਸ ਲੇਕ ਦੇ ਕੰਢੇ ਦੇ ਉੱਤੇ ਪਿਕਨਿਕ ਵਰਗਾ ਮਾਹੌਲ ਹੈ। ਉੱਥੇ ਤੁਹਾਡੇ ਸਾਰਿਆਂ ਦੇ ਵਾਸਤੇ ਜਿਹੜਾ ਹੈ ਖਾਣ ਪੀਣ ਦਾ ਜਿਹੜਾ ਵਿਸ਼ੇਸ਼ ਜਿਹੜਾ ਇੰਤਜ਼ਾਮ ਕੀਤਾ ਗਿਆ ਹੈ, ਔਰ ਵਿਸ਼ੇਸ਼ ਸਟਾਲ ਹਨ ਵੱਖ-ਵੱਖ ਹੋਰ ਵਸਤਾਂ ਦੇ ਵੀ। ਔਰ ਜਿਹੜੇ ਕਿ ਤੁਸੀਂ ਆਓ ਅਤੇ ਆਪਣੇ ਪੰਜਾਬੀ ਅਤੇ ਪੰਜਾਬ ਅਤੇ ਪੰਜਾਬੀਅਤ ਦੀ ਇਸ ਇੱਕ ਜਿਹੜੀ ਪਹਿਲ ਕਦਮੀ ਜਿਹੜੀ ਕੀਤੀ ਗਈ ਹੈ ਸਾਡੀ ਟੀਮ ਵੱਲੋਂ, ਉਸ ਦੇ ਵਿੱਚ ਆਪਣਾ ਯੋਗਦਾਨ ਪਾਓ 8, 9 ਅਤੇ 10 ਜੁਲਾਈ ਨੂੰ। ਅਤੇ ਵਧੇਰੇ ਜਾਣਕਾਰੀ ਲਈ ਤੁਸੀਂ ਵੈਬਸਾਈਟ ਦੇ ਉੱਤੇ www.punjabpavilion.ca ਦੇ ਉੱਤੇ ਵਿਜ਼ਿਟ ਕਰ ਸਕਦੇ ਹੋ। ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਪਵੇਲੀਅਨ ਜਿਹੜਾ ਕਿ ਕੈਰਾਗ੍ਰਾਮ ਦਾ ਹਿੱਸਾ ਹੈਗਾ, ਔਰ ਇਹ 40ਵੇਂ ਜਿਹੜਾ ਦਿਵਸ ਹੈਗਾ, 40 ਸਾਲ ਹੋ ਗਏ, ਔਰ ਇਹ 40ਵੀਂ ਵਰ੍ਹੇਗੰਢ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ। ਇਹ ਮਨਾਉਣ ਦੇ ਉਪਲਕਸ਼ ਦੇ ਵਿੱਚ ਇਹ ਲੋਫਰ ਲੇਕ ਦੇ ਉੱਤੇ ਇਹ ਪ੍ਰੋਗਰਾਮ ਜਿਹੜੇ ਆ ਉਹ ਸ਼ੁਰੂ ਹੋ ਗਏ ਆ 8, 9 ਅਤੇ 10। ਅਸੀਂ ਸਾਰੇ ਜਿਹੜੇ ਦੋਸਤ ਹੈਗੇ ਆ, ਖਾਸ ਕਰਕੇ ਜਿਹੜੇ ਪੰਜਾਬ ਦੇ ਸੱਭਿਆਚਾਰ ਨੂੰ, ਸਾਹਿਤ ਨੂੰ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਹੈਗੇ ਆ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ 3 ਦਿਨ ਇੱਥੇ ਆ ਕੇ ਰੌਣਕਾਂ ਵੀ ਵਧਾਉਣ। ਅਤੇ ਜੋ ਪ੍ਰਬੰਧਕਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਵੱਖਰੇ ਜੈਨਰ ਜਿਹੜੇ ਹੈਗੇ ਆ, ਜਿਨ੍ਹਾਂ ਦੇ ਵਿੱਚ ਗਿੱਧਾ ਵੀ ਆ, ਭੰਗੜਾ ਵੀ ਆ, ਜਾਗੋ ਵੀ ਆ, ਕਵੀ ਦਰਬਾਰ ਵੀ ਆ, ਪੇਂਟਿੰਗ ਵੀ ਆ, ਅਤੇ ਬਜ਼ੁਰਗਾਂ ਵਾਸਤੇ ਤਾਸ਼ ਦੇ ਮੁਕਾਬਲੇ ਵੀ ਆ, ਉਹ ਸਾਰੇ ਇੱਥੇ ਦਰਸ਼ਨ ਦੇਣ, ਸਾਡੀ ਪੁਰਜ਼ੋਰ ਅਪੀਲ ਹੈ। ਅੱਜ ਸਾਡਾ ਕੈਰਾਬਰਮ ਦਾ ਪਹਿਲਾ ਦਿਨ ਹੈ। ਬੜਾ ਸ਼ੁਭ ਅਸੀਂ ਸ਼ੁਰੂਆਤ ਅਸੀਂ ਇਹਦੀ ਕਰ ਚੁੱਕੇ ਹਾਂ। ਇਹਦੇ ਵਿੱਚ ਗਿੱਧਾ ਭੰਗੜਾ ਤੋਂ ਇਲਾਵਾ ਹੋਰ ਵੀ ਅਸੀਂ ਲੋਕ ਗੀਤ ਅਤੇ ਲੋਕ ਬੋਲੀਆਂ ਵੀ ਲੈ ਕੇ ਆਏ ਹਾਂ, ਅਤੇ ਦੂਸਰੀਆਂ ਕਮਿਊਨਿਟੀਜ਼ ਦੇ ਲੋਕ ਵੀ ਇਹਦੇ ਵਿੱਚ ਪਰਫੋਰਮ ਕਰਨਗੇ। ਤੁਸੀਂ ਵੀ ਆ ਜਾਓ ਜਲਦੀ, ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਅਸੀਂ ਕਿ ਇਹ ਜਿਹੜਾ ਪ੍ਰੋਗਰਾਮ ਹੈ 40ਵੀਂ ਸਾਲਗਿਰਾ ਹੈ, ਅਤੇ ਮੈਂ ਸਮਝਦੀ ਹਾਂ ਕਿ ਜਿਹੜੀ ਕੈਨੇਡਾ ਸਰਕਾਰ ਨੇ ਸਾਨੂੰ ਕਿੰਨਾ ਸੋਹਣਾ ਉਪਰਾਲਾ ਦਿੱਤਾ ਹੈ ਕਿ ਤੁਸੀਂ ਇਹ ਚੀਜ਼ ਇੱਥੇ ਤੁਸੀਂ ਆਏ ਹੋ, ਇੱਥੋਂ ਦੇ ਕਲਚਰ 'ਚ ਐਸੀਮੀਲੇਟ ਹੋਵੋ। ਤੁਸੀਂ ਪਿੱਛੇ ਸਾਡੀਆਂ ਜੜ੍ਹਾਂ ਡੈਫੀਨੇਟਲੀ ਮਜ਼ਬੂਤ ਹੈਗੀਆਂ, ਸਾਡੀਆਂ ਜੜ੍ਹਾਂ, ਅਸੀਂ ਇਹ ਜੜ੍ਹਾਂ ਜਿਹੜੀਆਂ ਅੱਗੇ ਲੈ ਕੇ ਆਏ ਹਾਂ, ਅਤੇ ਇਹਨਾਂ ਨੂੰ ਅਸੀਂ ਐਸੀਮੀਲੇਟ ਹੋਣਾ, ਕਿਉਂਕਿ ਸਾਡੇ ਬੱਚੇ ਤਾਂ ਐਸੀਮੀਲੇਟ ਹੋ ਗਏ। ਹੁਣ ਸਾਡੀ ਜਿਹੜੀ ਹੈ, ਅਸੀਂ ਵੀ ਇਸ ਕਲਚਰ 'ਚ ਐਸੀਮੀਲੇਟ ਹੋ ਕੇ ਨਾਲੇ ਅਸੀਂ ਇਸ ਕਲਚਰ 'ਚ ਐਸੀਮੀਲੇਟ ਹੋਣਾ, ਨਾਲੇ ਆਪਣੇ ਕਲਚਰ ਨੂੰ ਬੜਾਵਾ ਵੀ ਦੇਣਾ। ਇਹਦੇ ਨਾਲ ਮੈਂ ਸ਼ੁਭ ਇਛਾਵਾਂ ਸਾਰਿਆਂ ਨੂੰ ਦਿੰਦੀ ਹਾਂ ਕਿ ਸਾਡਾ ਜਿਹੜਾ ਪ੍ਰੋਗਰਾਮ ਹੈ ਬੜਾ ਵਧੀਆ ਚੱਲ ਰਿਹਾ ਹੈ, ਅਤੇ ਤੁਸੀਂ ਵੀ ਪਹੁੰਚੋ ਜ਼ਰੂਰ, ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਹਾਂਜੀ, ਮੈਂ ਸੁੰਦਰਪਾਲ ਰਾਜਸਥਾਨ ਸੀ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਕੈਨੇਡਾ ਡੇ ਦੀਆਂ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ, ਅਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ
ਬਹੁਤ ਲੰਬਾ ਸਮਾਂ ਪਹਿਲਾਂ ਇੱਥੇ ਜਦੋਂ ਕੈਨੇਡਾ ਡੇ ਮਨਾਇਆ ਜਾਂਦਾ ਸੀ ਤੇ ਪੂਰੇ ਭਾਰਤ ਦਾ ਕਲਚਰ ਦਿਖਾਇਆ ਜਾਂਦਾ ਸੀ, ਪਰ ਇਹਦਾ ਚਿਹਰਾ ਮੈਂ ਕਹਿੰਦੀ ਹਾਂ ਸਾਡੇ ਬਾਬਾ ਬੋੜ ਸਰਦਾਰ ਪ੍ਰਿਤਪਾਲ ਸਿੰਘ ਚੱਗਰ ਜੀ ਨੂੰ ਜਾਂਦਾ ਹੈਗਾ, ਜਿਨ੍ਹਾਂ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਆਪਣਾ ਪੰਜਾਬ ਦਾ ਜਿਹੜਾ ਸਾਡਾ ਕਲਚਰ ਆ, ਸੱਭਿਆਚਾਰ, ਵਿਰਸਾ ਬੜਾ ਹੀ ਅਮੀਰ ਆ, ਅਸੀਂ ਉਹਨੂੰ ਦਿਖਾਈਏ। ਤੇ ਅਸੀਂ ਕੁਝ ਸਾਲਾਂ ਤੋਂ ਸ਼ੁਰੂ ਕੀਤਾ ਸੀ ਕਿ ਆਪਣਾ ਪੰਜਾਬ ਦਾ ਇਕੱਲਾ ਹੀ ਅਸੀਂ ਕੈਰਾਬ੍ਰਮ ਸ਼ੁਰੂ ਕੀਤਾ, ਜਿਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਇਹਦੇ ਵਿੱਚ ਭਾਗ ਲੈ ਰਹੇ ਨੇ। ਤੇ ਮੈਂ ਅੱਜ ਫਿਰ ਹੋ ਰਿਹਾ ਹੈਗਾ ਤੇ ਸਾਰੇ ਹੁਮ ਆ ਕੇ 3 ਦਿਨ ਲਈ ਪਹੁੰਚਣਾ ਇੱਥੇ, ਤੇ ਸਾਰਿਆਂ ਨੂੰ ਮੁਬਾਰਕਾਂ। ਆਪਾਂ ਪੰਜਾਬ ਦਾ ਵਿਰਸਾ ਸੱਭਿਆਚਾਰ ਦੀਆਂ ਇੱਥੇ ਧੂਮਾਂ ਪਾ ਕੇ ਬਾਕੀ ਜਿਹੜੇ ਕੰਟਰੀ ਦੇ ਲੋਕ ਹੈਗੇ ਉਹਨਾਂ ਨੂੰ ਵੀ ਦੱਸਣਾ ਕਿ ਪੰਜਾਬ ਸਾਡੇ ਦਾ ਵਿਰਸਾ ਕਿੰਨਾ ਅਮੀਰ ਆ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਮੀਤਾ ਖੰਨਾ ਔਰ ਮੈਂ ਪੰਜਾਬੀ ਗੀਤ ਸੰਗੀਤ ਦੇ ਨਾਲ ਜੁੜੀ ਹੋਈ ਹਾਂ। ਪੰਜਾਬੀ ਫੋਕ ਸੌਂਗਸ ਗਾਉਂਦੀ ਹਾਂ ਮੈਂ। ਸੁਰਿੰਦਰ ਕੌਰ ਜੀ ਦੇ ਗੀਤ ਜ਼ਿਆਦਾ ਗਾਉਂਦੀ ਹਾਂ ਕਿਉਂਕਿ ਉਹਨਾਂ ਦੀ ਬੇਟੀ ਡੋਲੀ ਗੁਲੇਰੀਆ ਮੇਰੀ ਗੁਰੂ ਨੇ, ਤੇ ਮੈਂ ਬਹੁਤ ਜ਼ਿਆਦਾ ਫਖਰ ਮਹਿਸੂਸ ਕਰਦੀ ਹਾਂ, ਮਾਣ ਮਹਿਸੂਸ ਕਰਦੀ ਹਾਂ ਕਿ ਇੱਥੇ ਕੈਨੇਡਾ ਦੀ ਧਰਤੀ 'ਤੇ ਆ ਕੇ ਸਾਨੂੰ ਇਹ ਮੌਕਾ ਮਿਲ ਰਿਹਾ, ਇਹ ਚਾਂਸ ਮਿਲ ਰਿਹਾ ਕਿ ਅਸੀਂ ਆਪਣਾ ਜੋ ਵਿਰਸਾ ਹੈ, अपना जो संगीत है, पंजाबी संगीत जो कि इन्ना अमीर विरसा है, ਉਹਦੀ ਸਾਂਝ ਪਾ ਸਕੀਏ। और गीत संगीत गिद्धा भंगड़ा ये सब और होर चीज़ां जो साडे सभ्याचार दीयां निशानियां ने, उन्हां सारियां दी झलक असी कैनेडा दे विच सानू ये मौका मिलिया है। अज कैनेडियन एडमिनिस्ट्रेशन वालों, ब्रैम्पटन एडमिनिस्ट्रेशन वालों और कैराब्रम दे ऑर्गेनाइजर्स वालों असी उन्हां दे बहुत शुक्रगुजार हाँ। और इत्थे इन्ना सोहना स्टेज सजिया है, माहौल बिल्कुल पंजाबी हो चुकिया है। तुसी सारे पंजाबी घर क्यों बैठे हो? आ जाओ दौड़ के आ जाओ। अज तो वैसे भी इंटरनेट नहीं चल रहा, टीवी टूवी तो चलना नहीं है, तो तुसी आओ इत्थे मेले का आनंद माणो और वेखो कि असी किवें इत्थे गिद्धे दी धमाल पाण लगे हाँ। और मैं अपने पंजाबी गीत तुहानूं सुणावांगी और तुहाडा ज़रूर मनोरंजन होएगा। और बहुत बहुत मुबारकबाद दे पात्र ने कैराब्रम पंजाबी पवेलियन के ऑर्गेनाइज़र, खास तौर पर प्रितपाल सिंह चग्गर जी और होर जिहड़े जुड़े हुए ने, साडे चमकौर सिंह जी भी जो कि इस ऑर्गेनाइजेशन का हिस्सा ने, इस टीम का हिस्सा ने, उन्हां सब नूं मैं बहुत बहुत मुबारकबाद देंदी हुई और शुक्रिया अदा करती हाँ। ਸਭ ਤੋਂ ਪਹਿਲਾਂ ਮੈਂ ਅੱਜ ਮੈਨੇਜਮੈਂਟ ਦੀ ਸਾਰੀ ਟੀਮ ਨੂੰ ਵਧਾਈਆਂ ਦਿੰਦਾ ਕਿਉਂਕਿ ਇਹੋ ਜਿਹਾ ਪ੍ਰੋਗਰਾਮ ਜਿਹੜਾ ਅੱਜ ਉਡੀਕਿਆ ਉਹਨਾਂ ਨੇ, ਤੇ ਅੱਜ ਦੇ ਪਹਿਲੇ ਦਿਨ ਹੀ ਜਿਹੜਾ ਤਕਰੀਬਨ ਹੁਣ 7 ਵਜੇ ਚੱਲੇ ਆ ਤਾਂ ਪ੍ਰੋਗਰਾਮ ਸ਼ੁਰੂ ਹੋਣ ਵਾਲਾ ਆ, ਤੇ ਬਹੁਤ ਵਧੀਆ ਪ੍ਰੋਗਰਾਮ ਹੈ ਤੇ ਬੜੀ ਚੰਗੇ ਅੱਜ ਇੱਥੇ ਪ੍ਰੋਗਰਾਮ ਹੋਣੇ ਆ। ਇੱਥੇ ਗਿੱਧਾ, ਜਾਗੋ ਤੇ ਕਲਚਰ ਪ੍ਰੋਗਰਾਮ ਵੀ ਹੋਣਗੇ ਅੱਜ, ਤੇ ਜਿਹੜਾ ਕਿ ਅੱਜ ਸ਼ੁਰੂਆਤ ਆ ਬੜੀ ਵਧੀਆ ਹੋਊਗੀ। ਤੇ ਸਾਰੇ ਜਿਹੜੇ ਵੀ ਸੁਣ ਰਹੇ ਆ ਤੇ ਇੱਥੇ ਪਹੁੰਚੋ, ਤੇ ਕੈਨੇਡੀਅਨ ਸੈਂਟਰ ਬੋਰਡ ਦੇ ਕਾਲ ਖਾਨਾ 'ਤੇ ਆ ਜਿਹੜੇ ਕਿ ਲਾਇਬ੍ਰੇਰੀ ਆ, ਤੇ ਇੱਥੇ ਸਾਰੇ ਪਹੁੰਚੋ ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ। ਤੇ ਕੋਈ ਇੱਥੇ ਜਿਹੜਾ ਤੁਹਾਨੂੰ ਇਹ ਨਾ ਮਹਿਸੂਸ ਹੋਊਗਾ ਵੀ ਅਸੀਂ ਕੋਈ ਕੁਝ ਲੈ ਕੇ ਨਹੀਂ ਗਏ, ਤੁਸੀਂ ਲੈ ਕੇ ਜਾਓਗੇ, ਇੱਥੇ ਕੁਛ ਨਾ ਕੁਛ ਵਧੀਆ ਪ੍ਰੋਗਰਾਮ ਹੋ ਰਿਹਾ, ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ। Well, a big hand to Pritpal on all his efforts to put this together. And I should note, Major Nagra, my longtime friend, I didn't realize you were part of the committee, saw your sponsorship there. So many great people involved in putting this together. The beautiful thing about Carabram is an opportunity for us to celebrate our mosaic. Yes. Not everyone knows about each other's background. And one of the beautiful things about Canada, and we live in the greatest country in the world, but one of the things I love about Canada is there's no contradiction in being proud of your ancestry, proud of your heritage, and at the same time proud to be Canadian. No contradiction at all. It actually makes our country even more beautiful. And a festival like this, Carabram, we get to share the joy, the beauty of each other's cultures with each other. I just came from the Tamil pavilion at St. Max, and I'm going to be going to the pavilions throughout the weekend. And I really think it's extraordinary to live in a city where in a beautiful, harmonious way we celebrate each other. Now, I have from my office here today KODI. He works very hard, proud of his Punjabi ancestry. Give us a wave, KODI. And I've had the chance to visit the Punjab many times. Not once, not twice, but 9 times. And I say, when you visit the Punjab, you fall in love with it. First time I went was 2007. When I came home, I said, when can I go again? So from Amritsar to Chandigarh to Ludhiana to the Golden Temple, the culture is so rich. The history is so beautiful. I think it's a gift in the city of Brampton
to have such a vibrant, proud, and accomplished Punjabi community. I'd also say that one of the things I love about our city is we celebrate in a very meaningful way, not just the Punjab, but of course, the Sikh faith. And I'll give you an example. 2 years ago, we had Guru Nanak's 550th anniversary. Brampton actually got international attention because we renamed a street after Guru Nanak and made a pledge on his birthday year to plant 10,000 trees, because of course Guru Nanak was one of the world's first environmentalists before it was even popular to be an environmentalist. And Paul, I'd add one other thing that I'm proud of what's happening in our city right now. When we talk about this Caribram, about it being a mosaic of faiths and cultures, 2 years ago, the province of Quebec passed a bill that said you can't wear a turban, you can't wear a hijab. And that's not too far away. Quebec's not that far away, it's just a 5-hour drive. And the city of Brampton began a campaign to challenge that bill. We started with one city, and 30 cities around the country joined us to fight that bill. And now the court case to fight that bill to the Supreme Court is fully funded. But what makes me proud is we've sent a message around the country that Brampton stands for religious freedom. No one in our country should ever lose their job based on their faith. And in Brampton, we celebrate diversity, we celebrate multiculturalism, and we celebrate religious freedom. And so I just want to say I love our city, I love our Punjabi community, and I want to thank everyone for being involved in hosting this pavilion over the weekend. I know it's a beautiful weekend outside, there's many other places you could be, but on behalf of the city of Brampton, I wanted to thank Paul and his team for putting this pavilion on. May you have a fantastic Caribram. ਮੇਰੇ ਵੱਲੋਂ ਤੇ ਮੇਰੇ ਕਾਲਜ ਸ਼ਫਕਤ ਅਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਪੰਜਾਬੀ ਪਵਿੱਤਰ ਦੀਆਂ ਬਹੁਤ ਬਹੁਤ ਵਧਾਈਆਂ ਜੀ। ਮੈਂ ਸੋਨੀਆ ਸਿੱਧੂ ਮੈਂਬਰ ਪਾਰਲੀਮੈਂਟ ਬ੍ਰੈਂਪਟਨ ਸਾਊਥ ਤੋਂ ਅੱਜ ਤੁਸੀਂ ਸਾਰੇ ਹੀ ਮੇਲੇ ਵਰਗਾ ਮਾਹੌਲ ਹੈਗਾ ਤੇ ਆਈ ਨੋ ਜਾਗੋ ਦੀ ਤਿਆਰੀ ਹੋ ਚੁੱਕੀ ਹੈਗੀ ਆ ਤੇ ਅਸੀਂ ਥੋੜਾ ਜਿਹਾ ਲੇਟ ਹੋ ਗਏ ਉਹ ਵੀ ਵੇਟ ਕਰ ਰਹੇ ਤੁਸੀਂ ਸਾਰੇ ਇੰਜੋਏ ਕਰੋਗੇ। ਇਹ ਬਹੁਤ ਜ਼ਰੂਰੀ ਹੈਗਾ ਨੋ 40th ਐਨਵਰਸਰੀ ਜਿਹੜੀ ਆ ਕੈਰਬਰਮ ਦੀ ਚੱਲ ਰਹੀ ਹੈਗੀ ਆ। volunteers, organizers, I know ਚੱਗੜ ਅੰਕਲ ਬੜੀ ਦੇਰ ਤੋਂ ਮੈਂ ਦੇਖ ਰਹੀ ਹਾਂ ਇਹਨਾਂ ਦੀ ਸਾਰੀ ਟੀਮ ਬਹੁਤ ਹੀ ਮਿਹਨਤ ਨਾਲ ਤੁਹਾਡੇ ਲਈ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਦੇ ਆ। ਰਤਨ ਅੰਕਲ ਬੈਠੇ ਆ ਤੁਸੀਂ ਸਾਰੇ ਬੜੇ ਅਸੀਂ ਆਪਾਂ ਦੇਖਦੇ ਆ ਰਹੇ ਹਾਂ ਪਿਛਲੇ ਵੈਸੇ ਵੀ 2 ਸਾਲ ਸਾਡੇ ਲਈ ਬੜੇ ਟਫ ਨਿਕਲੇ ਹੈਗੇ ਆ। ਜਿਹੜਾ ਇਹ ਕੈਰਬਰਮ ਦਾ ਮਤਲਬ ਤੇ ਇਹ ਹੈਗਾ ਕਿ ਅਸੀਂ ਵੱਧ ਤੋਂ ਵੱਧ ਇੱਕ ਦੂਜੇ ਦੇ ਨੇਬਰਸ ਨੂੰ ਜਾਣੀਏ, ਕਲਚਰ ਜਾਣੀਏ। ਨੇਬਰਸ ਦੇ ਬ੍ਰੈਂਪਟਨ ਜਿਹੜਾ ਬੜਾ ਡਾਇਵਰਸ ਸਿਟੀ ਹੈਗਾ ਤੇ ਅਸੀਂ ਡਾਇਵਰਸਿਟੀ ਇਜ਼ ਆਵਰ ਸਟਰੈਂਥ। ਔਰ ਪ੍ਰਾਈਮ ਮਿਨਿਸਟਰ ਆਲਵੇਜ਼ ਸੇਜ਼ ਕਿ ਡਾਇਵਰਸਿਟੀ ਜਿਹੜੀ ਸਾਡੀ ਸਟਰੈਂਥ ਹੈਗੀ ਆ। Why this strength? This is a perfect example. We enjoy each other's food. We learn values from each other's. That is our diversity. So in Brampton, these 3 days are wonderful, wonderful days. Enjoy as much as you can. There's lots of pavilions around there. I know Loafers Lake, and there's a Century Garden and a soccer center. So enjoy all the pavilion, and I'm glad to be here in Punjabi Pavilion. Thank you so much, Ji. Sadekul token of appreciation and to see organized to Lalo, so we can present that. सत श्री अकाल, गुड इवनिंग। मेरा नाम शफकत अली है, मैं मेंबर पार्लियामेंट ब्रैम्पटन सेंट्रल हूँ। इट्स ट्रूली एन ऑनर टू बी हियर पंजाब पवेलियन ਦੇ ਵਿੱਚ ਤੇ ਮੈਂ ਆਰਗੇਨਾਈਜ਼ਰਸ ਨੂੰ ਮੈਂ ਪੂਰੀ ਟੀਮ ਨੂੰ ਬਹੁਤ ਕੰਗ੍ਰੈਚੁਲੇਟ ਕਰਨਾ। You have put an amazing event together. It's truly an honor to be here. ਸਾਡੀ diversity ਜਿਹੜੀ ਹੈ ਨਾ, that's our beauty and that's our strength. And it's always amazing to celebrate. I will not take you much more time because I know you're ready. Thank you so much for having me, and enjoy. And please try to go every pavilion, Century Garden and other community centers. It is so much beauty to see all the cultures which makes us as a nation a beautiful nation as Canadians. Thank you so much. और पंजाब असी विखा दिता है
ਕਿ ਕੇਵਲ ਇਹ 2 ਦਰਿਆਵਾਂ ਦਾ ਪੰਜਾਬ ਨਹੀਂ ਹੈ, ਇਹ ਪੰਜਾਬ is of 5 rivers, and this Punjab is of Maharaja Ranjit Singh from Kabul to Kashmir and from Lahore to Satluj. So ਇਹ ਪੰਜਾਬ ਦੀ ਜਿਹੜੀ ਹੈ ਪੰਜਾਬੀਅਤ ਹੈ, ਜਿਹੜੀ ਕਲਚਰ ਹੈ, ਇਹਦਾ ਵਿਰਸਾ ਹੈ, ਉਸ ਨੂੰ ਅਸੀਂ ਸਾਰੇ ਮਨਾ ਰਹੇ ਹਾਂ। ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਮੈਂ ਤੁਹਾਡੇ ਨੂੰ ਬਹੁਤ ਦੇਰ ਨਹੀਂ ਰਹਾਂਗਾ ਕਿ ਲੰਗਰ ਪ੍ਰੋਗਰਾਮ ਕਰ ਰਿਹਾ ਔਰ ਤੁਸੀਂ ਇਸ ਨੂੰ ਮਾਣੋਗੇ। ਔਰ ਮੈਂ ਆਪਣੇ ਚੀਫ ਗੈਸਟ ਆਏ ਨੇ ਸਾਡੇ ਕੋਲ ਮਿਸਟਰ ਪੈਟਰਿਕ ਡੋਂਗ, I will request him, please he come over here and greet us.